ਪੈਸਾ ਲੈ ਕੇ ਰਾਤ ਨੂੰ ਫੈਕਟਰੀ ਚੋਂ ਨਿਕਲਦਾ, ਉਸ ਦੇ ਉੱਤੇ ਹਮਲਾ ਕੀਤਾ ਜਾਂਦਾ, ਲੱਤਬਾਹ ਤੋੜ ਦਿੱਤੀ ਜਾਂਦੀ ਹੈ। ਹਾਲਾਤ ਕੀ ਨੇ? ਲੁੱਟਾਂ, ਖੋਹਾਂ, ਚੋਰੀ, ਡਕੈਤੀ, ਚਿੱਟਾ ਸ਼ਰਾਬ, ਜਗ੍ਹਾ ਜਗ੍ਹਾ ਗਲੀ ਗਲੀ ਦੀ ਨੁੱਕਰ 'ਤੇ ਠੇਕਾ। ਪੰਜਾਬ ਦਾ ਮੁੱਖ ਮੰਤਰੀ ਰਹਿਣ ਦੇ ਕਾਬਲ ਨਹੀਂ ਹੈਗਾ, ਉਹਨੂੰ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਅਤੇ ਵਿਗੜਦੀ ਕਾਂਗਰਸ ਲੈ ਕੇ ਪੁਲਿਸ ਨੂੰ ਠੋਸ ਕਦਮ ਉਠਾਉਣੇ ਚਾਹੀਦੇ। ਤੁਹਾਡੇ ਸਾਹਮਣੇ ਤੁਸੀਂ ਦੱਸੋ ਸੋਨੇ ਦੀ ਛੜੀ ਕਿਆ ਲਾਇਆ ਜਾਏ, ਇਹ ਤਾਂ ਲੋਕ ਦੱਸ ਹੀ ਰਹੇ ਨੇ, ਤੁਹਾਨੂੰ ਧਰਨਾ ਦੱਸ ਰਿਹਾ ਅੱਜ ਵੀ ਸੋਨੇ ਦੀ ਛੜੀ ਹੈ ਕਿ ਨਹੀਂ ਹੈ। ਨਾ ਹੀ ਬੇਰੁਜ਼ਗਾਰੀ, ਨਾ ਹੀ ਕਾਨੂੰਨ ਵਿਵਸਥਾ, ਪੂਰੀ ਤਰ੍ਹਾਂ ਸਰਕਾਰ ਫੇਲ ਹੈ ਹਰੇਕ ਜਗ੍ਹਾ 'ਤੇ। ਅਤੇ ਪੰਜਾਬ ਦੀ ਜਨਤਾ ਨੂੰ ਅੱਗੇ ਤੋਂ ਧਿਆਨ ਰੱਖਣਾ ਚਾਹੀਦਾ ਕਿ ਅਜਿਹੀਆਂ ਪਾਰਟੀਆਂ ਨੂੰ ਕਦੀ ਵੀ ਵੋਟ ਨਾ ਪਾਓ ਜਿਹੜੇ ਪੰਜਾਬ ਦੇ ਹਿੱਤ ਬਾਰੇ ਨਹੀਂ ਸੋਚਦੇ। ਸੁਣਵਾਈ ਨਹੀਂ ਜਾਣੀ ਚਾਹੀਦੀ ਨਾ ਕਿਸੇ ਕਚਹਿਰੀ 'ਚ, ਕੋਈ ਸੁਣਵਾਈ ਨਹੀਂ, ਪਰਚੇ ਝੂਠੇ ਪਰਚੇ ਹੋ ਰਹੇ ਸਭ 'ਤੇ, ਜਿਹੜਾ ਕੋਈ ਆਵਾਜ਼ ਉਠਾਉਂਦਾ ਉੱਥੇ ਪਰਚਾ ਕਿਤੇ ਜਾਂਦਾ। ਵਪਾਰੀ ਆਉਣ ਲੱਗੇ ਪਹਿਲਾਂ ਸਾਨੂੰ ਪੁੱਛਿਆ ਕਿ ਪੰਜਾਬ ਦਾ ਮਾਹੌਲ ਠੀਕ ਹੈ, ਅਸੀਂ ਆਈਏ ਕਿ ਤੁਸੀਂ ਫੋਨ 'ਤੇ ਸਾਨੂੰ ਵਟਸਐਪ ਵਗੈਰਾ ਜਾਂ ਸੈਂਪਲ ਭੇਜ ਦਿਓਗੇ ਅਤੇ ਇੱਥੋਂ ਹੀ ਲੈ ਲਈਏ। ਇੰਨਾ ਡਰ ਪੰਜਾਬ ਦੇ ਜਿਹੜੇ ਲੋਕਾਂ 'ਚ ਹੈਗਾ, ਬਾਹਰ ਦੇ ਲੋਕਾਂ 'ਚ ਇਸ ਤੋਂ ਜ਼ਿਆਦਾ ਡਰ ਹੈ ਕਿ ਅਸੀਂ ਜਾਵਾਂਗੇ ਸਾਡੇ ਨਾਲ ਖੋਹ ਨਾ ਹੋ ਜਾਵੇ, 2% ਸੀਗਾ। ਪਰ ਜਿੰਨਾ ਹੁਣ ਹਨੇਰ ਕਰਦੀ ਹੈ ਇੰਨੀ ਕਦੇ ਵੀ ਨਹੀਂ ਸੀ, ਚਾਹੇ ਉਹ ਅਕਾਲੀਆਂ ਦੀ ਸੀ ਚਾਹੇ ਉਹ ਕਾਂਗਰਸ ਦੀ ਸੀ। ਲੁੱਟ ਖੋਹ ਵਾਲੇ ਚੋਰ ਸਾਰੇ ਪਹਿਲਾਂ ਵੀ ਸੀਗੇ, ਇਹ ਨਹੀਂ ਹੈਗਾ ਪਹਿਲਾਂ ਕੋਈ ਸੀਗਾ ਨਹੀਂ ਹੈ, ਕਾਂਗਰਸ ਵੇਲੇ ਨਹੀਂ ਸੀਗਾ, ਪਰ ਇੰਨਾ ਨਹੀਂ ਸੀ ਜਿੰਨਾ ਹੁਣ ਵੱਧ ਗਿਆ। ਸਰਕਾਰ ਕੁਛ ਕਰਨ ਨਹੀਂ ਦੇ ਰਹੀ, ਪੈਰ ਪੈਰ 'ਤੇ ਇਹਨਾਂ ਨੂੰ ਫੋਨ ਕਰਕੇ ਰੋਕਦੀ ਆ ਹਰ ਕੰਮ ਨੂੰ। ਆਮ ਲੋਕ ਪੀੜਿਤ ਲੋਕ ਹੋ ਗਏ ਨੇ ਜਿਨ੍ਹਾਂ ਦੇ ਇੱਕ ਵੀ ਕੰਮ ਸਿਰੇ ਨਹੀਂ ਚੜਿਆ। ਪੰਜਾਬ ਦੇ ਅਫਸਰ ਸੇਫ ਨਹੀਂ, ਲੋਕ ਤਾਂ ਬੜੀ ਦੂਰ ਹੈਗੇ। ਲੁਧਿਆਣਾ ਲੈਵਲ ਨਾਲ ਜੁੜ ਚੁੱਕੇ ਹੋ ਤੁਸੀਂ ਅਤੇ ਮੈਂ ਹਾਂ ਯੁੰਬਰੀ। ਅੱਜ ਪੰਜਾਬ ਦੇ ਲੁਧਿਆਣਾ ਦੇ ਵਿੱਚ ਕਾਂਗਰਸ ਅਤੇ ਲੀਡਰਾਂ ਉਹਨਾਂ ਵਰਕਰਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਡਿਵੀਜ਼ਨ ਨੰਬਰ 2 ਦੇ ਥਾਣੇ ਦੇ ਬਾਹਰ। ਇਹ ਤਸਵੀਰਾਂ ਨੇ ਡਿਵੀਜ਼ਨ ਨੰਬਰ 2 ਦੇ ਥਾਣੇ ਦੀਆਂ ਬਾਹਰ ਦੀਆਂ, ਜਿੱਥੇ ਕਿ ਭਾਰੀ ਸੰਖਿਆ ਦੇ ਵਿੱਚ ਕਾਂਗਰਸੀ ਲੀਡਰ ਅਤੇ ਉਹਨਾਂ ਦੇ ਵਰਕਰ ਜਿਹੜੇ ਕੀ ਹੈ ਰੋਸ ਪ੍ਰਦਰਸ਼ਨ ਕਰ ਰਹੇ ਨੇ। ਹਾਲਾਂਕਿ ਕੀ ਕਾਰਨ ਨੇ ਇਸੇ ਰੋਸ ਪ੍ਰਦਰਸ਼ਨ ਕਰਨ ਦੇ, ਇਹ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਤੁਸੀਂ ਲੀਡਰ ਡਾਵਰ ਜੀ ਇੱਥੇ ਪਹੁੰਚੇ ਨੇ ਅਤੇ ਦੇਖ ਸਕਦੇ ਹੋ ਕਿ ਬੈਨਰ ਹੱਥਾਂ ਦੇ ਵਿੱਚ ਜਿਹੜੇ ਕੀ ਹੈ ਬੈਨਰ ਫੜੇ ਹੋਏ। ਪੰਜਾਬ 'ਚ ਕੋਈ ਕਾਨੂੰਨ ਨਹੀਂ ਹੈ, ਅਪਰਾਧ ਮੁਕਤ ਪੰਜਾਬ ਸਾਡਾ ਸ਼ੁਰੂ। ਸਰ ਕੀ ਐਸੇ ਕਾਰਨ ਰੋਸ ਪ੍ਰਦਰਸ਼ਨ ਕਰ ਰਹੇ? ਰੋਸ ਪ੍ਰਦਰਸ਼ਨ ਦਾ ਮਕਸਦ ਹੈ ਕਿ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਰਾਜਾ ਵੜਿੰਗ ਜੀ ਦੇ ਵੱਲੋਂ ਸਾਨੂੰ ਉਦੇਸ਼ ਸੀ ਕਿ ਸਾਰੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ 'ਤੇ ਜਿਹੜੇ ਜਿਹੜੇ ਹਲਕਾ ਇੰਚਾਰਜ ਨੇ DSP ਦਫ਼ਤਰ ਦੇ ਬਾਹਰ ਧਰਨਾ ਲਾਉਣ, ਕਿਉਂਕਿ ਪੰਜਾਬ ਜਿਹੜੀ ਲਾਡਰ ਸਥਿਤੀ ਬੜੀ ਵਿਗੜ ਚੁੱਕੀ ਹੈ। ਤੁਹਾਨੂੰ ਪਤਾ ਰੋਜ਼ ਫਰੋਤੀਆਂ ਮੰਗੀਆਂ ਜਾ ਰਹੀਆਂ, ਕੋਈ ਵਰਕਰ ਪੈਸਾ ਲੈ ਕੇ ਰਾਤ ਨੂੰ ਫੈਕਟਰੀ 'ਚੋਂ ਨਿਕਲਦਾ, ਉਸ ਦੇ ਉੱਤੇ ਹਮਲਾ ਕੀਤਾ ਜਾਂਦਾ, ਲੱਤਬਾਹ ਤੋੜ ਦਿੱਤੀ ਜਾਂਦੀ ਹੈ। ਲੋਕਾਂ ਦੇ ਵਿੱਚ ਜਿਹੜੀ ਸਰਕਾਰ ਦਾ ਜਿਹੜਾ ਵਿਸ਼ਵਾਸ ਹੈ ਉਹਦੀ ਬਹਾਲੀ ਕਰਨ ਵਾਸਤੇ ਅੱਜ ਇੰਡਸਟਰੀ ਪੰਜਾਬ ਦੀ ਪੰਜਾਬ 'ਚੋਂ ਬਾਹਰ ਜਾ ਰਹੀ ਹੈ, ਪੰਜਾਬ 'ਚ ਹਾਹਾਕਾਰ ਮਚੀ ਹੈ, ਇਸ ਕਰਕੇ ਅੱਜ ਦਾ ਇਹ ਧਰਨੇ ਦਾ ਪ੍ਰੋਗਰਾਮ ਕੀਤਾ ਗਿਆ ਸੀ। ਸਰ ਆਪ ਸਰਕਾਰ ਨੇ ਕਿਹਾ ਸੀ ਕਿ ਅਸੀਂ ਆਮ ਲੋਕਾਂ ਦੇ ਮਸਲੇ ਹੱਲ ਕਰਾਂਗੇ, ਸਭ ਕੋਈ ਉਹਨਾਂ ਦੀ ਆਮ ਘਰੇ ਬਹਿ ਕੇ ਆਪਾਂ ਉਹਨਾਂ ਸਹਾਇਕ ਬਣਾਂਗੇ, ਕੀ ਲੱਗਦਾ ਕਿ ਇਹ ਬਣ ਪਾ ਰਹੇ? ਦੇਖੋ ਤੁਹਾਡੇ ਸਾਹਮਣੇ ਅਸੀਂ ਧਰਨਾ ਹੀ ਇਸੇ ਕਰਕੇ ਲਾਇਆ ਕਿ ਲੋਕਾਂ ਦਾ ਵਿਸ਼ਵਾਸ ਪੰਜਾਬ ਦਾ ਟੁੱਟ ਚੁੱਕਾ ਅਤੇ ਪੰਜਾਬ ਬਹਾਲੀ ਕਰਨ ਵਾਸਤੇ ਤਾਂ ਕਿ ਟੁੱਟੀ ਵੀ ਸਰਕਾਰ ਨੂੰ ਜਗਾਉਣ ਵਾਸਤੇ ਰੱਖਿਆ ਅੱਜ ਦਾ ਪ੍ਰੋਗਰਾਮ, ਤਾਂ ਕਿ ਤੁਸੀਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਅਪੀਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਲੋਕਤੰਤਰ ਦੀ ਬਹਾਲੀ ਕਰੋ ਅਤੇ ਪੰਜਾਬ ਦੇ ਜਿਹੜੇ ਲੋਕਾਂ 'ਚ ਡਰ ਦਾ ਮਾਹੌਲ ਬਣਿਆ ਹੋਇਆ ਉਹਨੂੰ ਖਤਮ ਕਰੋ। ਪਹਿਲੇ ਤੁਹਾਡੀ ਸਰਕਾਰ ਸੀਗੀ, ਇਸ ਤਰ੍ਹਾਂ ਦੀ ਜਿਹੜੀ ਹਾਲਾਤ ਦੇਖੇ ਗਏ ਸੀਗੇ ਤੁਹਾਡੇ? ਅਸੀਂ ਤਾਂ ਕਦੀ ਇੱਦਾਂ ਦੇ ਦੇਖੇ ਨਹੀਂ ਹਾਲਾਤ, ਤੁਸੀਂ ਵੀ ਜਾਣਦੇ ਹੋ ਚੰਗੀ ਤਰ੍ਹਾਂ, ਬੜੇ ਵਧੀਆ ਸੀ, ਕਿਤੇ ਵੀ ਕੋਈ ਇੱਦਾਂ ਦੀ ਘਟਨਾ ਹੁੰਦੀ ਤੁਰੰਤ ਉਸ ਵੇਲੇ ਐਕਸ਼ਨ ਹੁੰਦਾ ਸੀ ਜੀ। ਅਤੇ ਹੁਣ ਜਿਹੜੇ ਐਕਸ਼ਨ ਲਿੱਤੇ ਜਾ ਰਹੇ ਕਿ ਨਹੀਂ ਪਤਾ ਨਹੀਂ, ਇਹਦੇ ਬਾਰੇ 'ਚ ਮੈਂ ਲਾ ਐਂਡ ਸਥਿਤੀ ਜਿਹੜੀ ਹੈ ਨਾ ਸਾਰੇ ਪੰਜਾਬ ਦੇ ਵਿੱਚ ਮਾੜੀ। ਕੀ ਲੱਗਦਾ ਪੰਜਾਬ ਸੋਨੇ ਚਿੜੀ ਕਹਿ ਲਾਇਆ ਜਾਏਗਾ ਇਸ ਵਕਤ?
ਸੋਨੇ ਦੀ ਚਿੜੀ ਤਾਂ ਤੁਹਾਡੇ ਸਾਹਮਣੇ, ਤੁਸੀਂ ਦੱਸੋ ਸੋਨੇ ਦੀ ਚਿੜੀ ਕਿਆ ਲਾਇਆ ਜਾਏਗਾ? ਇਹ ਤਾਂ ਲੋਕ ਦੱਸ ਹੀ ਰਹੇ ਨੇ, ਤੁਹਾਨੂੰ ਧਰਨਾ ਦੱਸ ਰਹੇ ਅੱਜ ਵੀ ਸੋਨੇ ਦੀ ਚਿੜੀ ਹੈ ਕਿ ਨਹੀਂ ਹੈ। ਇੱਕ ਬਿੱਟੂ ਜੀ ਵੱਲੋਂ ਵੀ ਇੱਕ ਬਿਆਨ ਦਿੱਤਾ ਗਿਆ ਵਾ ਕਿ ਇੱਥੇ ਰਾਹੁਲ ਗਾਂਧੀ ਵੱਲੋਂ, ਉਸ ਬਾਰੇ ਕੀ ਕਹਿਣਾ ਚਾਹੁੰਦਾ? ਜਿਹੜਾ ਬੰਦਾ ਜਿਸ ਪਾਰਟੀ 'ਚ ਨਹੀਂ ਦੇ ਰਿਹਾ ਹੋਵੇ ਨਾ, ਉਹਨਾਂ ਨੂੰ ਇਸ ਤਰ੍ਹਾਂ ਦੀਆਂ ਸਟੇਟਮੈਂਟਾਂ ਨਹੀਂ ਦੇਣੀਆਂ ਚਾਹੀਦੀਆਂ। ਠੀਕ, ਉਹ ਬਿਲਕੁਲ ਤਸਵੀਰਾਂ ਨੇ ਬਿਲਕੁਲ ਗੱਲਬਾਤ ਕਰਦੇ ਹੋਏ ਕਿਹਾ ਕਿ ਸੁਰਿੰਦਰ ਡਾਵਰ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਲਾਅ ਐਂਡ ਆਰਡਰ ਜਿਹੜਾ ਕਿ ਆ ਪੰਜਾਬ ਦਾ ਖਰਾਬ ਹੋ ਗਿਆ ਹੈ। ਲੁੱਟਾ ਖੂਹਾਂ ਦੇ ਮਾਮਲੇ ਦੇ ਅਤੇ ਵਾਰਦਾਤ ਦੇ ਮਾਮਲੇ ਲਗਾਤਾਰ ਪੰਜਾਬ ਦੇ ਵਿੱਚ ਵਧੇ ਹੋਏ ਨਜ਼ਰ ਆ ਰਹੇ, ਅਤੇ ਹੁਣ ਜਿਹੜਾ ਕੀ ਹੈ ਹਰ ਇੱਕ ADC, ਹਰ ਇੱਕ ACP, ਹਰ ਇੱਕ DSP ਦੇ ਆਫਿਸ ਦੇ ਬਾਹਰ ਜਿਹੜਾ ਕੀ ਹੈ ਰੋਸ ਪ੍ਰਦਰਸ਼ਨ, ਧਰਨਾ ਜਿਹੜਾ ਕੀ ਹੈ ਲਾਇਆ ਜਾਏਗਾ ਜਦ ਤੱਕ ਪੰਜਾਬ ਦਾ ਲਾਅ ਐਂਡ ਆਰਡਰ ਅਤੇ ਠੀਕ ਪੰਜਾਬ ਦੀ ਦਿਨੋਂ ਦਿਨ ਵਿਗੜਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਜਿੱਥੇ ਪੰਜਾਬ ਸਰਕਾਰ ਫੇਲ ਸਾਬਤ ਹੋਈ ਹੈ, ਉੱਥੇ ਪੁਲਿਸ ਵੀ ਨਾਕਾਮ ਸਾਬਤ ਹੋਈ ਹੈ। ਆਏ ਦਿਨ ਲੁੱਟਾਂ ਹੋਵਾਂ ਵਾਰਤਾ ਕਤਲ ਸ਼ਰੇਆਮ ਹੋ ਗਏ ਨੇ। ਪੰਜਾਬ ਦਾ ਮੁੱਖ ਮੰਤਰੀ ਰਹਿਣ ਦੇ ਕਾਬਲ ਨਹੀਂ ਹੈਗਾ, ਉਹਨੂੰ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ ਹੈ ਅਤੇ ਵਿਗੜਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਪੁਲਿਸ ਨੂੰ ਠੋਸ ਕਦਮ ਉਠਾਉਣੇ ਚਾਹੀਦੇ ਹੈ। ਅਪਰਾਧੀ ਤੱਤ ਨੂੰ ਪਕੜੇ ਜਾਣ 10 ਲੱਖਾਂ ਵਿੱਚ ਭੇਜ ਦੇਣਾ ਚਾਹੀਦਾ ਹੈ। ਸਰ ਕਿਸ ਤਰ੍ਹਾਂ ਦੇਖਦੇ ਹੋ, ਹਾਲਾਂਕਿ ਕੇਜਰੀਵਾਲ ਜਿਹੜੇ ਕੀ ਹੈ ਰਿਹਾਅ ਹੋ ਕੇ ਆਏ ਨੇ, ਅਤੇ ਉਸ ਤੋਂ ਬਾਅਦ ਇੱਕ ਤਸਵੀਰ ਦੇ ਵਿੱਚ ਦੇਖਿਆ ਜਾਂਦਾ ਪੰਜਾਬ ਦਾ CM ਜਿਹੜਾ ਕੀ ਹੈ ਉਹਨਾਂ ਦੇ ਨਾਲ ਬੈਠਾ ਹੋਇਆ ਨਜ਼ਰ ਆ ਰਿਹਾ ਦਿੱਲੀ 'ਚ। ਪੰਜਾਬ ਦੇ CM ਭਗਵੰਤ ਮਾਨ ਨੂੰ ਕੇਜਰੀਵਾਲ ਨੇ ਮੁੱਖ ਮੰਤਰੀ ਬਣਾਇਆ ਹੈ, ਉਹ ਆਪਣੇ ਬੋਧ ਦੇ 12 'ਤੇ ਉੱਥੇ ਜਸ਼ਨ ਮਨਾ ਰਿਹਾ ਹੈ, ਲੇਕਿਨ ਕਾਨੂੰਨ ਦੀ ਜਿਹੜੀ ਪੰਜਾਬੀ ਦਿਨੋ ਦਿਨ ਵਿਵਸਥਾ ਵਿਗੜਦੀ ਜਾ ਰਹੀ, ਇਸ ਦੀ ਉਹਨੂੰ ਕੋਈ ਚਿੰਤਾ ਨਹੀਂ। ਮੈਂ ਤਾਂ ਕਹਾਂਗਾ ਪੰਜਾਬ ਦੇ ਮੁੱਖ ਮੰਤਰੀ ਨੂੰ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ ਹੈ ਅਤੇ ਪੰਜਾਬ ਦੀ ਜਨਤਾ ਨੂੰ ਅੱਗੇ ਤੋਂ ਧਿਆਨ ਰੱਖਣਾ ਚਾਹੀਦਾ ਹੈ ਕਿ ਅਜਿਹੀਆਂ ਪਾਰਟੀਆਂ ਨੂੰ ਕਦੀ ਵੀ ਵੋਟ ਨਾ ਪਾਓ ਜਿਹੜੇ ਪੰਜਾਬ ਦੇ ਹਿੱਤ ਬਾਰੇ ਨਹੀਂ ਸੋਚਦੇ। ਕੀ ਨਾਮ ਹੈ ਸਰ ਤੁਹਾਡਾ? ਅਰੁਣ ਸ਼ਰਮਾ ਨਾਮ ਹੈ ਜੀ। ਕੀ ਕੰਮ ਕਰਦੇ? ਮੇਰਾ ਪ੍ਰੋਪਰਟੀ ਦਾ ਅਤੇ ਗਾਰਮੈਂਟਸ ਦਾ ਕੰਮ ਹੈ। ਠੀਕ ਹੈ ਸਰ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦਾ ਲਾਅ ਐਂਡ ਆਰਡਰ ਜਿਹੜਾ ਕਿ ਲਗਾਤਾਰ ਜਿਹੜਾ ਕੀ ਹੈ ਕੋਈ ਵੀ ਸੇਫ ਨਹੀਂ ਹੈ? ਹਾਲਾਂਕਿ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਬਣੀ ਸੀਗੀ ਆਮ ਲੋਕਾਂ ਦੀ ਬਣੀ ਸੀ, ਆਮ ਜਨਤਾ ਦੀ ਬਣੀ ਸੀਗੀ, ਉਹਨਾਂ ਦੀ ਪ੍ਰੋਬਲਮ ਸੋਲਵ ਕਰਨ ਲਈ। ਕੀ ਲੱਗਦਾ ਪ੍ਰੋਬਲਮ ਸੋਲਵ ਹੋ ਪਾ ਰਹੀ ਹੈ? ਤੁਸੀਂ ਇੱਕ ਵਪਾਰੀ ਵੀ ਹੋ, ਠੀਕ ਹੈ, ਤੁਸੀਂ ਘਰ ਗ੍ਰਸਤੀ ਵੀ ਹੋ, ਠੀਕ ਹੈ, ਕਿਸ ਤਰ੍ਹਾਂ ਦੇਖਦੇ ਤੁਸੀਂ? ਸਰ ਮੈਂ ਐਜ਼ ਏ ਲੀਡਰ ਨਹੀਂ, ਐਜ਼ ਏ ਵਪਾਰੀ ਤੁਹਾਨੂੰ ਇਹ ਗੱਲ ਦੱਸ ਰਿਹਾ ਕਿ ਜੋ ਅੱਜ ਦਾ ਮਾਹੌਲ ਹੈ, ਬਾਹਰੋਂ ਵਪਾਰੀ ਆਉਣ ਲੱਗੇ ਪਹਿਲਾਂ ਸਾਨੂੰ ਪੁੱਛਿਆ ਕਿ ਪੰਜਾਬ ਦਾ ਮਾਹੌਲ ਠੀਕ ਹੈ, ਅਸੀਂ ਆਈਏ ਕਿ ਤੁਸੀਂ ਫੋਨ 'ਤੇ ਸਾਨੂੰ ਵਟਸਐਪ ਵਗੈਰਾ ਜਾਂ ਸੈਂਪਲ ਭੇਜ ਦਿਓਗੇ ਅਤੇ ਇੱਥੋਂ ਹੀ ਲੈ ਲਈਏ। ਇੰਨਾ ਡਰ ਪੰਜਾਬ ਦੇ ਜਿਹੜੇ ਲੋਕਾਂ 'ਚ ਹੈਗਾ ਬਾਹਰ ਦੇ ਲੋਕਾਂ 'ਚ ਇਸ ਤੋਂ ਜ਼ਿਆਦਾ ਡਰ ਹੈ ਕਿ ਅਸੀਂ ਜਾਵਾਂਗੇ ਸਾਡੇ ਨਾਲ ਖੋਹ ਨਾ ਹੋ ਜਾਵੇ, ਸਾਡੇ ਨਾਲ ਲੁੱਟ ਨਾ। ਅੱਗੇ ਕੀ ਟਾਈਮ ਸੀ, ਲੋਕ ਰਾਤ ਨੂੰ ਡਰਦੇ ਸੀ ਘਰੋਂ ਜਾਣ ਨੂੰ, ਹੁਣ ਤਾਂ ਇਹ ਟਾਈਮ ਹੈ ਲੋਕ ਦਿਨੇ ਵੀ ਡਰਦੇ। ਤੁਸੀਂ ਉਹ ਸਮਰਾਲਾ ਚੌਂਕ ਦਿਨ ਦਿਹਾੜੇ, ਉੱਦਣ ਮਨੀ ਜਿਹੜੇ ਐਕਸਚੇਂਜ ਵਾਲੇ ਹੈ 3 ਮੁੰਡੇ ਦਿਨ ਦਿਹਾੜੇ, ਕੋਈ ਮਤਲਬ ਇਹ ਨਹੀਂ ਪਰ ਰਾਤ ਕਹੀਏ ਕੁਛ ਕਹੀਏ, ਉਹ ਤਾਂ ਚਲੋ ਉਹਨਾਂ ਦੀ ਕਿਸਮਤ ਚੰਗੀ ਸੀ ਬਚਾਅ ਹੋ ਗਿਆ। ਜਿੰਨਾ ਉਹਨਾਂ ਕੋਲ ਦਾਤ ਵੱਡਾ ਸੀ ਜਾਂ ਕੋਈ ਗੱਲ ਸੀ ਜੋ ਕਿਸੇ ਦੇ ਲੱਗ ਜਾਂਦਾ ਤਾਂ ਉਹ ਬੰਦਾ ਬਚਣਾ ਸੀ। ਤੁਸੀਂ ਆਏ ਦਿਨ ਤੁਸੀਂ ਦੇਖੋ ਪ੍ਰੈਸ ਤੋਂ, ਤੁਸੀਂ ਆਏ ਦਿਨ ਕਿਸੇ ਨਾ ਕਿਸੇ ਦੀ ਜ਼ਰੂਰ ਹੈ ਖਬਰ ਕਰਦੇ ਹੋਵੋਗੇ ਕਿ ਫਲਾਣੀ ਥਾਂ 'ਤੇ ਉਹਨੂੰ ਲੁੱਟ ਲਿਆ, ਫਲਾਣੀ ਥਾਂ 'ਤੇ ਉਹਨੂੰ ਲੁੱਟ ਲਿਆ, ਫਲਾਣੇ ਬੰਦੇ ਤੋਂ ਦਾਤ ਦਿਖਾ ਕੇ ਫੋਨ ਖੋਲਿਆ, ਫਲਾਣੇ ਤੋਂ ਆ ਕਿਸੇ ਦੇ ਘਰੋਂ ਗਹਿਣੇ ਚੱਕ ਲਏ। ਪਹਿਲਾਂ ਤਾਂ ਲੋਕ ਚੋਰੀ ਕਰਦੇ ਸੀ ਨਾ, ਹੁਣ ਤਾਂ ਡਾਕੇ ਪੈਣ ਲੱਗ ਗਏ ਘਰੇ, ਦਿਨ ਦਿਹਾੜੇ ਜਾ ਕੇ ਲੋਕ ਸਮਾਨ ਚੱਕਣ ਲੱਗ ਗਏ ਅਤੇ ਘਰਦਿਆਂ ਨੂੰ ਬੰਨ ਦਿੰਦੇ ਆ। ਤੁਸੀਂ ਦੱਸੋ ਕੀ ਮਾਹੌਲ ਠੀਕ ਹੈ ਪੰਜਾਬ ਦਾ? ਕੀ ਲੱਗਦਾ ਕਿ ਵਪਾਰੀ ਸੇਫ ਹੈ ਲੁਧਿਆਣਾ ਸ਼ਹਿਰ 'ਚ ਕੰਮ ਕਰਨ ਲਾਇਕ ਹੈਗਾ? ਤੁਹਾਨੂੰ ਲੱਗਦਾ? ਮੈਨੂੰ ਤਾਂ ਨਹੀਂ ਲੱਗਦਾ, ਜੋ ਸਾਡੇ ਵਪਾਰੀ ਆ ਉਹਨਾਂ ਨੂੰ ਨਹੀਂ ਲੱਗਦਾ, ਕਿਉਂਕਿ ਜੋ ਆਉਂਦੇ ਆ ਤਾਂ ਉਹਨਾਂ ਨੂੰ ਕੋਈ ਹੁੰਦੇ ਸਾਨੂੰ 8 ਵਜੇ ਵਿਹਲਾ ਕਰ ਦਿਓ, ਅਸੀਂ ਆਪਣੇ ਹੋਟਲ ਜਾ ਕੇ ਸੋ ਜਾਈਏ। ਅਸੀਂ ਕਹੀਦਾ ਕੋਈ ਨਹੀਂ, ਤੁਸੀਂ 9-10 ਵਜੇ ਚੱਲ ਜਾਓ, ਮਾਲ ਮੂਲ ਦੇਖ ਜਾਓ, ਆਪਣਾ ਕੰਮ ਕਰਿਓ। ਕਹਿੰਦੇ ਨਾ ਜੀ ਨਾ, ਅਸੀਂ 8 ਵਜੇ ਚੱਲ ਜਾਈਏ। ਉਹਨਾਂ ਨੂੰ 8 ਵਜੇ ਵੀ ਇੰਨਾ ਡਰ ਹੁੰਦਾ ਹੈ ਕਿ ਸਾਡੇ ਨਾਲ 8 ਵਜੇ ਨਾ ਕੁਛ ਹੋਵੇ, ਰਾਤ ਦੀ ਤਾਂ ਤੁਸੀਂ ਗੱਲ ਛੱਡ ਦਿਓ, 10-11 ਵਜੇ ਤੋਂ ਬਾਅਦ ਘਰੋਂ ਨਿਕਲਣਾ ਔਖਾ ਹੁੰਦਾ, ਤੁਸੀਂ ਨਹੀਂ ਜਾ ਸਕਦੇ ਕਿਸੇ ਨਾਲ, ਮੈਂ ਨਹੀਂ ਜਾ ਸਕਦਾ ਇਕੱਲਾ। ਜੋ ਮਾਹੌਲ ਆ ਸੜਕ 'ਤੇ ਇਕੱਲੇ ਜਾਊਂਗਾ, ਤੁਹਾਨੂੰ ਐਂ ਲੱਗੂਗਾ 2 ਬੰਦੇ ਪਿੱਛੇ ਆ ਰਹੇ ਆ, ਉਹ ਭਾਵੇਂ ਸਹੀ ਨੇ ਭਾਵੇਂ ਗਲਤ ਨੇ, ਤੁਹਾਨੂੰ ਉਹੀ ਡਰ ਲੱਗੀ ਜਾਣਾ ਜੋ ਅੱਜ ਦਾ ਮਾਹੌਲ ਹੈ, ਡਰ ਦਾ ਮਾਹੌਲ ਹੈ। ਕਾਂਗਰਸ ਦੀ ਰਾਜ ਦੇ ਵਿੱਚ ਸੀਗਾ ਭਾਜੀ, ਇਹ ਕਿਸੇ ਵੀ ਸਰਕਾਰ ਦੇ ਰਾਜ ਮੈਂ ਨਹੀਂ ਕਹਿੰਦਾ 0% ਸੀਗਾ, ਪਰ ਜਿੰਨਾ ਹੁਣ ਹਨੇਰ ਕਰਦੀ ਹੈ ਇੰਨੀ ਕਦੇ ਵੀ ਨਹੀਂ ਸੀ, ਚਾਹੇ ਉਹ ਅਕਾਲੀਆਂ ਦੀ ਸੀ ਚਾਹੇ ਉਹ ਕਾਂਗਰਸ ਦੀ ਸੀ।
ਲੁੱਟ ਖੋਹ ਵਾਲੇ ਚੋਰ ਸਾਰੇ ਪਹਿਲਾਂ ਵੀ ਸੀਗੇ, ਇਹ ਨਹੀਂ ਹੈਗਾ ਪਹਿਲਾਂ ਕੋਈ ਸੀਗਾ ਨਹੀਂ ਹੈ, ਕਾਂਗਰਸ ਵੇਲੇ ਨਹੀਂ ਸੀਗਾ, ਪਰ ਇੰਨਾ ਨਹੀਂ ਸੀ ਜਿੰਨਾ ਹੁਣ ਵੱਧ ਗਿਆ। ਸਭ ਫੇਲੀਅਰ ਹੈ ਜੀ ਪ੍ਰਸ਼ਾਸਨ ਦਾ, ਕਿਉਂ ਨਹੀਂ ਪਾਈ ਜਾ ਰਹੀ ਹੈ ਤੁਹਾਨੂੰ ਪ੍ਰਸ਼ਾਸਨ ਦੱਸ ਸਕਦਾ, ਇਹ ਜਿਹੜੇ ਬੈਠੇ ਆ ਕੁਰਸੀਆਂ ਦੇ ਬੰਦੇ ਇਹ ਦੱਸ ਸਕਦੇ ਆ ਨਾ, ਕੋਈ ਬੰਦਾ ਹੋਰ ਕਿਵੇਂ ਦੱਸ ਸਕਦਾ, ਇਹ ਤਾਂ ਇਹਨਾਂ ਨੂੰ ਪਾਉਣੀ ਚਾਹੀਦੀ ਹੈ, ਕਿਉਂ ਨਹੀਂ ਪਾਉਂਦੇ, ਕਿੱਥੇ ਲਾਉਣ ਦਾ ਟ੍ਰੈਫਿਕ ਦੇਖੋ ਤੁਸੀਂ, ਜਾਮ ਲੱਗਿਆ ਰਹੂਗਾ, ਇਹ ਚਲਾਨ ਕੱਟਣ 'ਤੇ ਲੱਗੇ ਰਹੂਗੇ, ਕੋਈ ਬੰਦਾ ਨਹੀਂ ਕਢਾਉਂਦਾ। ਤੁਸੀਂ ਕਿਸੇ ਕੋ ਕਿਸੇ ਦੀ ਪੈਰਵਾਈ ਕਰਨ ਜੋ ਥਾਣੇ ਸਿੱਧੀ ਇੱਕੋ ਗੱਲ ਕਹਿੰਦੇ ਆ ਜੀ, ਤੁਸੀਂ ਫਲਾਣੇ ਆਪ ਲੀਡਰ ਦੇ ਦਫ਼ਤਰ ਜਾਓ ਜੀ ਤਾਂ ਤੁਹਾਡਾ ਫੈਸਲਾ ਆਉਣਾ, ਤਾਂ ਥੰਮ ਕਿੱਥੋਂ ਪੈਣੀ ਹੈ ਜੀ? ਜੇ ਪ੍ਰਸ਼ਾਸਨ ਦੀ ਬਜਾਏ ਲੀਡਰ ਜਾਂ ਮੇਰੇ ਵਰਗੇ ਜਾਂ ਇਹਨਾਂ ਦੇ ਕੋਈ ਹੋਰ ਇਹਨਾਂ ਦੇ ਬੰਦੇ ਥਾਣੇ ਚਲਾਉਣ ਲੱਗ ਜੂਗੇ ਤਾਂ ਥੰਮ ਥੋੜ੍ਹੀ ਪੈਣਾ ਭਾਅ ਜੀ, ਥੰਮ ਤਾਂ ਪਊਗਾ ਜੇ ਪੁਲਿਸ ਨੂੰ ਕੰਟਰੋਲ 'ਤੇ ਆਊਗਾ ਕਿ ਤੁਸੀਂ ਕਰੋ ਜੋ ਕਰਨਾ, ਜੋ ਜਾਇਆ ਜਾਓ ਕਰੋ, ਜੇ ਪੈਰਵਾਈ ਹੋਈ ਹੋਊਗੀ ਪਿੱਛੋਂ ਦੀ ਗਲਤ ਦੀ, ਗਲਤ ਨਹੀਂ ਕਹਿਣਾ, ਤਾਂ ਫਿਰ ਕਿੱਥੋਂ ਥੰਮ ਪੈਣਾ, ਥੰਮ ਤਾਂ ਪੈਣਾ ਹੀ ਨਹੀਂ। ਲੱਗਦਾ ਕਾਂਗਰਸ ਦੇ ਰਾਜ ਵਿੱਚ ਇਹੋ ਜਿਹਾ ਮਾਹੌਲ ਆ ਪਾਊਗਾ ਜੇ ਕਾਂਗਰਸ ਆਉਂਦੀ ਹੈ ਦੁਬਾਰਾ? ਕਿਸ ਤਰ੍ਹਾਂ ਦਾ ਮਾਹੌਲ ਹੈ? ਤੁਹਾਡੀ ਭਾਈਵਾਲ ਪਾਰਟੀ ਹੈ, ਪੰਜਾਬ 'ਚ ਨਹੀਂ ਰਾਜ ਹੈਗਾ, ਅਗਰ ਕਾਂਗਰਸ ਪਾਰਟੀ ਦਾ ਰਾਜ ਆਉਂਦਾ ਕਿ ਮਾਹੌਲ ਇਹੋ ਜਿਹਾ ਹੋ ਸਕਦਾ ਕਿ ਵਪਾਰੀਕਰਨ ਦੁਬਾਰਾ ਸ਼ੁਰੂ ਹੋ ਜਾਏ? ਮੇਰੇ ਸਾਹਮਣੇ ਤਾਂ ਬਿਲਕੁਲ ਹੋ ਸਕਦਾ, ਕਿਉਂਕਿ ਕਾਂਗਰਸ ਨੂੰ ਐਕਸਪੀਰੀਅੰਸ ਹੈ ਸਰਕਾਰ ਚਲਾਉਣ ਦਾ, ਇਹਨਾਂ ਨੂੰ ਐਕਸਪੀਰੀਅੰਸ ਨਹੀਂ ਹੈਗਾ ਕਿ ਕਿਸੇ ਇੱਕ ਟਰਮ ਦੇ ਵਿੱਚ ਤੁਹਾਡੇ ਤਿੰਨ ਮੁੱਖ ਮੰਤਰੀ ਬਦਲ ਗਏ ਸਰ, ਇਹ ਦੇਖੋ ਇੱਕ ਟਰਮ ਦੇ ਵਿੱਚ ਤਿੰਨ ਮੁੱਖ ਮੰਤਰੀ ਬਦਲ ਗਏ ਜਾਂ ਚਾਰ ਬਦਲ ਗਏ, ਆ ਗਏ ਪਾਰਟੀ ਇਹਦੇ ਵਿੱਚ, ਪਾਰਟੀ ਨੇ ਹਾਈ ਕਮਾਂਡ ਇੱਥੇ ਲੈਣਾ, ਕਿਉਂ ਬਦਲੇ ਹੁਣ ਕੈਪਟਨ ਸਾਹਿਬ ਚਲੇ ਗਏ ਜਾਂ ਕੈਪਟਨ ਸਾਹਿਬ ਨਹੀਂ ਕੰਮ ਕਰ ਰਹੇ ਜੀ, ਪਾਰਟੀ ਨੇ ਉਹਨਾਂ ਨੂੰ ਬਦਲਤਾ, ਉਹ ਤਾਂ ਬਦਲਣਾ ਵੀ ਸੀਗਾ, ਦੋ ਬਦਲੇ, ਤੀਜਾ ਤਾਂ ਨਹੀਂ ਆਇਆ ਚੰਨੇ, ਮਤਲਬ ਉਮੀਦ ਹੈ ਮਾਹੌਲ ਸਹੀ ਹੋ ਜੂ ਜੇ ਕਾਂਗਰਸ ਆਉਂਦੀ ਹੈ? ਹਾਂਜੀ ਦੇਖੋ ਉਮੀਦ ਤਾਂ ਪੂਰੀ ਹੈ। ਗੱਲਬਾਤ ਕਰਦੇ ਹਾਂ, ਹਾਂਜੀ ਮੰਗਾ ਜੀ, ਅੱਜ ਥਾਣੇ ਦੇ ਬਾਹਰ ਧਰਨਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਥਾਣੇ ਦੇ ਬਾਹਰ, ਕੀ ਐਸੇ ਕਾਰਨ ਹੈ? ਤੁਸੀਂ ਦੇਖ ਹੀ ਰਹੇ ਹੋ ਭਾਅ ਜੀ ਹਾਲਾਤ ਕੀ ਨੇ, ਲੁੱਟਾਂ ਖੋਹਾਂ ਚੋਰੀ ਡਕੈਤੀ ਚਿੱਟਾ ਸ਼ਰਾਬ ਜਗ੍ਹਾ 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 ਗਲੀ ਗਲੀ ਦੀ ਨੁੱਕਰ ਤੇ ਠੇਕਾ, ਧੀਆਂ ਭੈਣਾਂ ਸੁਰੱਖਿਅਤ ਨਹੀਂ ਗੀਆਂ, ਹਰ ਜਗ੍ਹਾ ਬੁਰਾ ਹਾਲ ਹੈ। ਤੁਸੀਂ ਪੱਤਰਕਾਰ ਹੋ, ਤੁਸੀਂ ਭਰਾ ਸਾਰੇ ਆਲੇ ਦੁਆਲੇ ਜਾਂਦੇ ਆਉਂਦੇ ਰਹਿੰਦੇ ਹੋ, ਤੁਹਾਨੂੰ ਜ਼ਿਆਦਾ ਪਤਾ ਲੱਗਦਾ ਵੀ ਕੀ ਹਾਲਾਤ ਨੇ ਸ਼ਹਿਰ ਦੇ ਵਿੱਚ, ਐਡੇ ਬੁਰੇ ਹਾਲਾਤ ਯਾਰ, ਐਡੇ ਬੁਰੇ ਹਾਲਾਤ ਨੇ ਵੀ ਤੁਸੀਂ 10,000 ਰੁਪਈਆ ਲੈ ਕੇ ਤੁਸੀਂ ਨਿਕਲ ਨਹੀਂ ਸਕਦੇ ਭਾਅ ਜੀ। ਸੋਨਾ ਤਾਂ ਬੜੀ ਦੂਰ ਦੀ ਗੱਲ ਹੈ ਵੀ ਸੋਨਾ ਤੁਸੀਂ ਪਾ ਕੇ ਜਦੋਂ ਚਲ ਜਾਓ, ਤਾਂ ਤੁਸੀਂ ਦੇਖੋ ਹਾਲਾਤ ਐਡੇ ਜ਼ਿਆਦਾ ਨੇ, ਕਿਤੇ ਵੀ ਕੋਈ ਕਾਨੂੰਨ ਦੀ ਵਿਵਸਥਾ ਸਹੀ ਨਹੀਂ ਹੈਗੀ, ਬਹੁਤ ਹੀ ਮਾੜੇ ਹਾਲਾਤ ਨੇ, ਝੂਠੇ ਪਰਚੇ, ਮਾੜਾ ਜਿਹਾ ਤੁਸੀਂ ਐਜੀਟੇਸ਼ਨ ਕਰਦੇ ਹੋ ਸ਼ਾਮ ਨੂੰ ਪਰਚਾ ਹੋ ਜਾਏਗਾ ਜੀ, ਧਮਕੀਆਂ ਦਿੱਤੀਆਂ ਜਾਂਦੀਆਂ ਨੇ ਸ਼ਰੇਆਮ ਮੌਜੂਦਾ ਸਰਕਾਰ ਦੇ MLA ਵੱਲੋਂ ਖੜ ਕੇ ਪਬਲਿਕ ਦੇ ਨੁਮਾਇੰਦਿਆਂ ਨੂੰ, ਤੁਹਾਡੇ ਪਰਚਾ ਝੂਠਾ ਦੇ ਦੇਵਾਂਗੇ ਸ਼ਾਮ ਨੂੰ, ਤੁਸੀਂ ਦੇਖੋਗੇ। ਸਾਡੇ ਏਰੀਆ ਦੇ ਵਿੱਚ ਇੱਕ ਨਾਲਾ ਪੈਂਦਾ, ਮੁਹੱਲੇ ਵਾਲਿਆਂ ਨੇ ਉਹਨਾਂ ਨੂੰ ਰੋਕਿਆ ਵੀ ਆਹ ਕੰਮ ਨਾ ਕਰੋ, ਉੱਥੇ ਮੋਟਰ ਦਿੱਤਾ ਤਾਂ ਤੁਸੀਂ ਪਰਚਾ ਦੇ ਦੇਵਾਂਗੇ ਤੁਹਾਡੇ ਝੂਠਾ, ਉਹ ਵਿਚਾਰੇ ਕੀ ਕਰਨ, ਗਰੀਬ ਬੰਦੇ ਨੇ ਪਰਚੇ ਭੁਗਤਣਗੇ ਕਿ ਐਸੋਸੀਏਸ਼ਨ ਕਰਨਗੇ? ਆਮ ਆਦਮੀ ਪਾਰਟੀ ਜਦੋਂ ਪਾਰਟੀ ਆਈ ਸੀਗੀ, ਪਾਰਟੀ ਬਣੀ ਸੀਗੀ, ਉਹ ਕਹਿੰਦੀ ਆਮ ਲੋਕਾਂ ਦੇ ਲਈ ਬਣੇ ਆ, ਸੀ ਆਮ ਲੋਕਾਂ ਦੀ ਸਮੱਸਿਆ ਹੱਲ ਕਰਨ ਲਈ ਬਣੇ ਆ। ਕੀ ਲੱਗਦਾ ਕਿੰਨੀ ਕੁ ਸਮੱਸਿਆ ਹੱਲ ਹੋਈ ਹੈ, ਕਿੰਨੇ ਕੁ ਲੋਕਾਂ ਦੇ ਦੁੱਖ ਦਰਦ ਦੂਰ ਹੋਏ ਨੇ? ਤੁਸੀਂ ਦੇਖ ਹੀ ਲਿਆ ਭਾਜੀ, ਨਾ ਤੇ ਐਜੂਕੇਸ਼ਨ, ਨਾ ਹੀ ਬੇਰੋਜ਼ਗਾਰੀ, ਨਾ ਹੀ ਕਾਨੂੰਨ ਵਿਵਸਥਾ, ਪੂਰੀ ਤਰ੍ਹਾਂ ਸਰਕਾਰ ਫੇਲ ਹੈ, ਹਰੇਕ ਜਗ੍ਹਾ ਤੇ, ਕਿਸੇ ਵੀ ਜਗ੍ਹਾ ਤੇ ਸਰਕਾਰ ਆਪਣੇ ਵਾਅਦੇ ਤੇ ਪੂਰੀ ਨਹੀਂ ਉਤਰੀ। 1,000 ਰੁਪਈਆ ਲੇਡੀਜ਼ ਨੂੰ ਦੇਣਾ ਸੀਗਾ ਕਿੱਥੇ ਆ, 2,500 ਰੁਪਈਆ ਪੈਨਸ਼ਨ ਕਰਨੀ ਸੀ ਕਿੱਥੇ ਆ, ਤੁਸੀਂ ਪਿੱਛੇ ਪੈਨਸ਼ਨਾਂ ਬੰਦ ਕਰੀ ਰੱਖੀਆਂ ਨੇ ਗੌਰਮੈਂਟ ਨੇ, ਪੈਨਸ਼ਨ ਨਹੀਂ ਲੱਗੀਆਂ ਲੋਕਾਂ ਦੀਆਂ, 30 ਕਿਲੋ ਕਣਕ ਪੰਜਾਬ ਸਰਕਾਰ ਦਿੰਦੀ ਸੀਗੀ, ਕਣਕ ਬੰਦ ਹੋ ਗਈ। ਤੁਸੀਂ ਦੱਸੋ ਤਾਂ ਸਹੀ ਵੀ ਸਰਕਾਰ ਕਿੱਥੇ ਖੜੀ ਆ, ਸਰਕਾਰ ਕਿਸੇ ਵੀ ਆਪਣੇ ਪ੍ਰੋਮਿਸ 'ਤੇ ਪੂਰੀ ਉਤਰੀ ਆ, ਕਿਸੇ ਪ੍ਰੋਮਿਸ 'ਤੇ ਪੂਰੀ ਨਹੀਂ ਉਤਰੀ ਸਰਕਾਰ ਆਪਣੇ। ਸਰ ਦੇਖਿਆ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਕੀ ਹਾਲਾਤ ਹੋਣਗੇ, ਦਿਖਾਈ ਦੇ ਰਹੇ ਹੋ? ਇਹਨਾਂ ਨੂੰ ਸਾਰੇ ਜਣਿਆਂ ਨੂੰ ਭਗਵੰਤ ਮਾਨ ਸਣੇ ਅਸਤੀਫਾ ਦੇ ਦੇਣਾ ਚਾਹੀਦਾ ਵਾ। ਕਾਂਗਰਸ ਪਾਰਟੀ ਅੱਗੇ ਖੜੀ ਹੈ ਪੰਜਾਬ ਨੂੰ ਸੰਭਾਲਣ ਵਾਸਤੇ, ਅੱਗੇ ਵੀ ਸੰਭਾਲਿਆ,
ਹੁਣ ਵੀ ਸੰਭਾਲਾਂਗੇ, ਉਸ ਤੋਂ ਬਿਹਤਰ ਕੰਮ ਹੋਰ ਕਰਕੇ ਤੁਹਾਨੂੰ ਦਿਖਾਵਾਂਗੇ। ਆਮ ਆਦਮੀ ਸਰਕਾਰ, ਨਰੇਸ਼ ਜਸਵਾਲ ਮੁੰਡਾ ਜੀ, ਮੈਂ ਕਸ਼ਮੀਰ ਨਗਰ ਪ੍ਰਧਾਨ ਹਾਂ ਜੀ, ਮੰਗਾ ਵੇਦ ਦੋ ਫਰੈਂਡ ਹੈ। ਆਮ ਆਦਮੀ ਸਰਕਾਰ ਜਿਹੜੀ ਇੱਕ ਆਮ ਆਦਮੀ ਸਮੱਸਿਆ ਦੂਰ ਕਰਨ ਆਈ ਸੀ, ਉਹ ਅੱਜ ਦੀ ਤਰੀਕ ਦੇ ਵਿੱਚ ਆਮ ਆਦਮੀ ਵਾਸਤੇ ਸਭ ਤੋਂ ਵੱਡੀ ਸਮੱਸਿਆ ਬਣ ਗਈ। ਸਰਕਾਰ ਇਹ ਸਭ ਤੋਂ ਵੱਡੀ ਸਮੱਸਿਆ ਬਣ ਚੁੱਕੀ ਹੈ, ਸਮੱਸਿਆ ਦੂਰ ਕਰਨ ਦੀ ਬਜਾਏ ਸਮੱਸਿਆ ਖੜੀ ਕਰੀ ਜਾ ਰਹੀ ਹੈ। ਅੱਜ ਕਾਨੂੰਨ ਵਿਵਸਥਾ ਫੇਲ ਹੈ, ਲੁੱਟ ਖੋ ਹਰ ਗਲੀ ਗਲੀ 'ਚ ਹੋ ਰਹੀ ਹੈ, ਠੇਕੇ ਹਰ ਗਲੀ ਖੁੱਲ ਰਹੇ ਹੈ, ਕੋਈ ਸੁਣਵਾਈ ਨਹੀਂ ਟਾਣੇ 'ਚ ਨਾ ਕਿਸੇ ਕਚਹਿਰੀ 'ਚ, ਕੋਈ ਸੁਣਵਾਈ ਨਹੀਂ, ਪਰਚੇ ਝੂਠੇ ਪਰਚੇ ਹੋ ਰਹੇ ਸਭ 'ਤੇ, ਜਿਹੜਾ ਕੋਈ ਆਵਾਜ਼ ਉਠਾਉਂਦਾ ਉਹ 'ਤੇ ਪਰਚਾ ਕਿਤੇ ਜਾਂਦਾ। ਜੇਕਰ ਮੈਂ ਗੱਲ ਕਰਾਂ ਮੈਡੀਕਲ ਦੀ, ਮੈਡੀਕਲ ਦੀ ਸੂਈ ਨਾ ਕੀਤਾ ਨੇ, ਮੈਡੀਕਲ ਨੂੰ ਜਾ ਕੇ ਦੇਖੋ ਮੈਡੀਕਲ ਕਿੰਨਾ ਖੋਲ੍ਹੇ ਹੋਏ ਆ, ਬਿਲਕੁਲ ਨਹੀਂ ਹੈਗੇ। ਮੰਗਾ ਜੀ, ਐਜੂਕੇਸ਼ਨ, ਹੈਲਥ ਅਤੇ ਹੋਰ ਵੀ ਅੰਨੀਆਂ ਸੇਵਾਵਾਂ ਜਿਹੜੀਆਂ ਲਾਗੂ ਕੀਤੀਆਂ ਗਈਆਂ ਪੰਜਾਬ ਸਰਕਾਰ ਵੱਲੋਂ, ਉਸ 'ਤੇ ਉਸ ਚੀਜ਼ ਕਿਸ ਤਰ੍ਹਾਂ ਹੈਗੀ ਹੈ ਇੱਥੇ ਅਤੇ ਕਿਸ ਤਰ੍ਹਾਂ ਹੈਂਡਲ ਹੋ ਰਹੀ? ਤੁਸੀਂ ਸਿਵਲ ਹਸਪਤਾਲ ਕਦੀ ਜਾ ਕੇ ਆਓ ਭਾਜੀ, ਵਾਸ਼ ਵਿਸ਼ਨ ਨਹੀਂ ਹੈ ਹੱਥ ਧੋਣ ਨੂੰ, ਉੱਥੇ ਸੁਵਿਧਾਵਾਂ ਤਾਂ ਬੜੀਆਂ ਦੂਰ ਦੀ ਗੱਲ ਹੈ, ਨਿੱਤ ਉੱਥੇ ਲੜਾਈ ਹੁੰਦੀ ਹੈ ਅੰਦਰ। ਤੁਸੀਂ ਕਿੱਥੇ ਕਾਨੂੰਨ ਵਿਵਸਥਾ ਭਾਲ ਦਿਓ, ਡਾਕਟਰਸ ਸੇਫ ਨਹੀਂ ਹੈਗੇ? ਡਾਕਟਰਸ ਦੇ ਉੱਤੇ ਕਿੰਨੀ ਵਾਰੀ ਹਮਲਾ ਹੋ ਗਿਆ ਆਪਣੀ ਸਿਵਲ ਹਸਪਤਾਲ ਦੇ ਵਿੱਚ, ਲੁਧਿਆਣਾ ਦੇ ਵਿੱਚ ਸਿਵਲ ਹਸਪਤਾਲ 'ਚ ਕਿੰਨੀ ਵਾਰੀ ਹਮਲਾ ਹੋ ਗਿਆ, ਪੱਤਰਕਾਰਾਂ 'ਤੇ ਹਮਲਾ ਹੋ ਜਾਂਦਾ। ਹੁਣ ਆ ਗਈ ਗੱਲ, ਤੁਸੀਂ ਕਰਦੇ ਹੋ ਮੈਡੀਕਲ ਇੰਸ਼ੋਰੈਂਸ ਦੀ ਪੋਲਸੀ ਦੀ, ਇਹਨਾਂ ਦੀ ਤੁਸੀਂ ਦੱਸੋ ਮੈਨੂੰ ਕਿਹੜੀ ਕਿਹੜੀ ਪੋਲਸੀ ਲੈ ਕੇ ਆਏ ਨੇ ਹੈਲਥ ਦੀ, ਵੀ ਜਿਹਦੇ ਵਿੱਚ ਆਮ ਬੰਦੇ ਨੂੰ ਸਹੂਲਤ ਮਿਲ ਸਕੇ। ਆਯੁਸ਼ਮਾਨ ਕਾਰਡ ਪੂਰੇ ਲੁਧਿਆਣੇ ਦੇ ਵਿੱਚ ਨਹੀਂ ਚੱਲਦੇ, ਚਲੋ ਮੇਰੇ ਨਾਲ ਮੈਂ ਤੁਹਾਨੂੰ 500 ਬੰਦੇ ਦਿਖਾ ਦੂੰਗਾ, ਵੀ ਜਿਹੜੇ ਬੰਦੇ ਇਲਾਜ ਕਰਨ ਵਾਸਤੇ ਜਿਹੜੇ ਬਾਹਰ ਤੜਫਦੇ ਪਏ ਆ, ਤਾਂ ਹੋਸਪਿਟਲ ਕਹਿੰਦਾ ਨਹੀਂ ਚੱਲੂਗਾ ਆਯੁਸ਼ਮਾਨ ਕਾਰਡ, ਕਿਉਂ ਨਹੀਂ ਚੱਲੂਗਾ ਯਾਰ? ਕਿਉਂਕਿ ਇਹ ਉਹਨੂੰ ਐਜੂਕੇਸ਼ਨ ਕਰਨੇ ਨਹੀਂ ਜਾਂਦੇ ਆ, ਇਹ ਉਹਨੂੰ ਲੈ ਕੇ ਨਹੀਂ ਜਾਂਦੇ ਅੱਗੇ। ਤੁਸੀਂ ਯਾਰ ਕਰਦੇ ਕੀ ਪਏ ਹੋ, ਤੁਸੀਂ ਤਾਂ ਬੰਦੇ ਮਰਨੇ ਛੱਡ ਦਿੱਤੇ ਨੇ, ਪਬਲਿਕ ਤਰਾਹੀ ਤਰਾਹੀ ਕਰਦੀ ਪਈ ਆ। ਤੁਸੀਂ ਕਿਸੇ ਨੂੰ ਪੁੱਛ ਲਓ, ABCDZ ਕਿਸੇ ਪਰਿਵਾਰ ਨੂੰ ਪੁੱਛ ਲਓ, ਪਰਿਵਾਰ ਐਡੇ ਔਖੇ ਨੇ, ਬਹੁਤ ਬੁਰੇ ਹਾਲਾਤ ਨੇ। ਬਿਜਲੀ ਦੇ ਬਿੱਲ ਇਹਨਾਂ ਨੇ ਵਧਾ ਦਿੱਤੇ, ਬਿਜਲੀ ਦੇ ਬਿੱਲ ਇਹਨਾਂ ਨੇ ਪਿੱਛੇ ਇਨਕਰੀਜ਼ ਕਰ ਦਿੱਤੇ। ਕਿਹੜੀ ਗੱਲੋਂ ਕਰ ਦਿੱਤੇ ਯਾਰ? ਤੁਸੀਂ ਤਾਂ ਕਹਿੰਦੇ ਸੀਗੇ ਅਸੀਂ ਬਿਜਲੀ ਦਾ ਬਿੱਲ ਆਉਣ ਹੀ ਨਹੀਂ ਦੇਵਾਂਗੇ। ਤੁਸੀਂ ਕੀ ਚਾਹੁੰਦੇ ਹੋ, ਇੰਡਸਟਰੀ ਸਾਰੀ ਚਲੀ ਜਾਵੇ ਇੱਥੋਂ ਦੀ? ਇੰਡਸਟਰੀ ਰਵੇ ਹੀ ਨਾ ਉਰੇ ਯਾਰ, ਇੰਡਸਟਰੀ ਖਤਮ ਕਰਤੀ ਤੁਸੀਂ ਤਾਂ ਸਾਰੀ। ਐਜੂਕੇਸ਼ਨ ਦਾ ਹਾਲ ਦੇਖ ਲਓ, ਪੁਰਾਣੇ ਸਕੂਲ ਬਣਾਏ ਹੋਏ ਡਾਬਰ ਸਾਹਿਬ ਦੇ, ਉਹ ਸਕੂਲਾਂ ਦੇ ਵਿੱਚ ਦੇਖ ਲਓ ਜਾ ਕੇ, ਨਵੇਂ ਜਾ ਕੇ ਤੇ ਉੱਥੇ ਉਦਘਾਟਨ ਕਰ ਰਹੇ ਨੇ। ਹਰੇਕ ਤੁਸੀਂ ਕੁਛ ਕਰੋ ਤਾਂ ਸਹੀ, ਆਪਣਾ ਤਾਂ ਕਰੋ ਕੁਛ। ਤੁਸੀਂ ਤਾਂ ਜੰਜ ਘਰ ਨੂੰ ਕਹਿੰਦੇ ਸੀਗੇ ਵੀ ਜੰਜ ਘਰ ਨੂੰ ਬਣਾਵਾਂਗੇ, ਜੰਜ ਘਰ 'ਚ ਕੀ ਬਣਿਆ? ਕੁਛ ਨਹੀਂ ਬਣਿਆ, ਉੱਦਾਂ ਹੀ ਖੜਾ ਹੋ। ਦੋਸਤੋ, ਨਾਲਾ ਇਹਨਾਂ ਕੋਲੋਂ ਬਣਨਾ ਹੀ ਨਹੀਂ ਹੈ, ਉਹ ਨਾਲਾ ਡਾਬਰ ਸਾਹਿਬ ਹੀ ਆ ਕੇ ਬਣਾਉਣਗੇ। ਤੁਸੀਂ ਵੇਟ ਕਰੋ, 2 ਸਾਲ ਉੱਥੇ ਕੁਛ ਨਹੀਂ ਹੋਣਾ, ਉਹ ਐਂ ਹੀ 2 ਸਾਲ ਲੰਘਣੇ ਆ। ਇਹਦੇ ਨਾਲ ਮੇਰੇ ਨਾਲ ਕੁਛ ਨੌਜਵਾਨ ਕਾਂਗਰਸ ਦੇ ਵੀ ਜੁੜ ਚੁੱਕੇ ਨੇ, ਭਾਜੀ ਰੋਸ ਪ੍ਰਦਰਸ਼ਨ ਹੋ ਰਿਹਾ ਸਰਕਾਰ ਦੇ ਖਿਲਾਫ, ਕੀ ਐਸੇ ਕਾਰਨ ਨੇ ਜੋ ਕਿ ਸਰਕਾਰ ਦੇ ਵਿੱਚ ਕਿਹੜੀ ਅਸੀਂ ਕਮੀ ਦਿਖ ਰਹੀ ਹੈ? ਜਿਹੜਾ ਅੱਜ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਉਹ ਇਸ ਕਰਕੇ ਕੀਤਾ ਗਿਆ ਕਿਉਂਕਿ ਸਾਡੇ ਜਿਹੜਾ ਪੰਜਾਬ ਦਾ ਹਾਲ ਬੇਹਾਲ ਹੋ ਚੁੱਕਿਆ, ਕਾਨੂੰਨ ਵਿਵਸਥਾ ਬਿਲਕੁਲ ਗਿਰ ਚੁੱਕੀ ਹੈ। ਕੁੜੀਆਂ ਦੀ, ਮਾਪਿਆਂ ਦੀ, ਸਾਡੇ ਧੀਆਂ ਦੀ, ਭੈਣਾਂ ਦੀ, ਰਾਤ ਨੂੰ ਉਹ ਬਾਹਰ ਨਹੀਂ ਨਿਕਲ ਸਕਦੇ, ਇੰਨਾ ਕ੍ਰਾਈਮ ਵੱਧ ਚੁੱਕਿਆ, ਲੁੱਟ ਖੋ ਹੋਣੀ ਸ਼ੁਰੂ ਹੋ ਚੁੱਕੀ ਹੈ, ਇੱਥੇ ਤੱਕ ਕਿ 500 ਰੁਪਏ ਦੇ ਪਿੱਛੇ ਕਤਲ ਹੋਣੇ ਸ਼ੁਰੂ ਹੋ ਗਏ ਕਿਉਂਕਿ ਜਿਹੜੇ ਸਨੈਚਰ ਨੇ ਉਹ ਪੈਸੇ ਖਿੱਚਦੇ ਨੇ, ਨਾਲ ਬੰਦੇ ਨੂੰ ਮਾਰ ਕੇ ਵੀ ਚਲੇ ਜਾਂਦੇ ਨੇ। ਗੋਲੀ ਵਿਵਸਥਾ ਹੱਦ ਤੋਂ ਵੱਧ ਗਈ ਹੈ। ਜਿਹੜਾ ਕਿ ਨਸ਼ਾ ਤਸਕਰ ਨੇ, ਇਹ ਕਹਿੰਦੇ ਅਸੀਂ 40,000 ਪਰਚੇ ਕਰਤੇ, ਅਸੀਂ ਪਰਚਿਆਂ ਤੋਂ ਕੀ ਲੈਣਾ ਹੈ? ਸਾਨੂੰ ਤੁਸੀਂ ਨਸ਼ਾ ਰੋਕੋ ਪੰਜਾਬ ਦੇ ਵਿੱਚ, ਨਸ਼ਾ ਮੁਕਤ ਪੰਜਾਬ ਚਾਹੀਦਾ, ਜਿਹੜੇ ਵਾਅਦੇ ਕਰਕੇ ਤੁਸੀਂ ਆਏ ਸੀਗੇ ਉਹ ਇੱਕ ਵੀ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ ਹੋਇਆ। ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਹੈ ਉਹ ਲੁੱਟ ਖੋ ਸਰਕਾਰ ਜਿਹੜੀ ਹੋ ਰਹੀ ਹੈ, ਜਿਹੜੇ
ਕਾਨੂੰਨ ਵਿਵਸਥਾ ਬਿਲਕੁਲ ਗਿਰ ਚੁੱਕੀ ਆ, ਉਹਨੂੰ ਜਾਗਰੂਕ ਕਰਾਉਣ ਲਈ ਇਹ ਧਰਨਾ ਹਰ ਇੱਕ DSP ਦੇ ਬਾਹਰ, ਕੌਂਸਟੀਚੁਐਂਸੀ ਦੇ ਬਾਹਰ ਕਾਂਗਰਸ ਪਾਰਟੀ ਨੇ ਲਾਇਆ। ਜਦੋਂ ਜਦੋਂ ਇਹ ਕੁਛ ਵੀ ਨਹੀਂ ਕਰਨਗੇ, ਅਸੀਂ ਕਾਂਗਰਸ ਪਾਰਟੀ ਪਾਬੰਦ ਆ ਕਿ ਇਹਨਾਂ ਨੂੰ ਜਗਾਉਂਦੇ ਰਹਾਂਗੇ, ਅਰਥ ਵਿਵਸਥਾ ਨੂੰ ਜਗਾਉਂਦੇ ਰਹਾਂਗੇ, ਪੰਜਾਬ ਸਰਕਾਰ ਨੂੰ ਜਗਾਉਂਦੇ ਰਹਾਂਗੇ ਕਿ ਲੋਕਾਂ ਨੇ ਤੁਹਾਨੂੰ ਫਤਵਾ ਦਿੱਤਾ ਸੀ ਕੰਮ ਕਰਨ ਲਈ, ਜਿਹਦੇ 'ਚ ਕਿ ਤੁਸੀਂ ਨਾਕਾਮਯਾਬ ਹੋਏ ਹੋ। ਪਿੱਛੇ MP ਦੇ ਇਲੈਕਸ਼ਨ ਹੋਏ ਸੀ, 3 ਸੀਟਾਂ ਆਈਆਂ ਨੇ, 1 ਵੀ ਸੀਟ ਨਹੀਂ। ਆਉਣ ਵਾਲੇ ਇਲੈਕਸ਼ਨ 'ਚ ਵੀ ਇਹ ਗਿਰਨਗੇ, ਔਰ 2 ਸਾਲ ਰਹਿ ਗਏ, 2 ਸਾਲ ਬਾਅਦ ਇਹਨਾਂ ਦੀ ਸਰਕਾਰ ਨਹੀਂ ਰਹਿਣੀ ਹੈ, ਕਿਉਂਕਿ ਇਹਨਾਂ ਦੇ ਕੰਮ ਕਰਨ ਦਾ ਤਰੀਕਾ ਬਿਲਕੁਲ 0। ਅੱਜ ਥਾਣੇ ਦੇ ਵਿੱਚ ਕਿਸੇ ਵਿਅਕਤੀ ਨੂੰ ਜਾਣਾ ਪੈਂਦਾ ਬਗੈਰ ਸਿਫਾਰਿਸ਼ ਤੋਂ ਨਹੀਂ ਜਾਣਾ ਪੈਂਦਾ, MLA ਦੀ ਬਗੈਰ ਸਿਫਾਰਿਸ਼ ਤੋਂ ਕੋਈ ਕੰਪਲੇਂਟ ਨਹੀਂ ਲਿਖਦਾ। ਪਹਿਲੇ MLA ਕੋਲ ਜਾਓ, ਫਿਰ ਥਾਣੇ 'ਚੋਂ ਫੋਨ ਕਰੇਗਾ, ਫਿਰ ਫੋਨ ਉੱਥੇ ਜਾ ਕੇ ਕੰਪਲੇਂਟ ਲਿਖੀ ਜਾਏਗੀ। ਇਹ ਕਿੱਦਾਂ ਦੀ ਵਿਵਸਥਾ ਆ ਗਈ? ਅੱਜ ਤੱਕ ਸਾਡੇ ਅਫਸਰਾਂ ਨੇ ਇੱਦਾਂ ਦਾ ਕੋਈ ਕੰਮ ਨਹੀਂ ਕੀਤਾ ਸੀ, ਇਹਨਾਂ ਨੇ ਹਰ ਪਾਸੇ ਹਰ ਡਿਪਾਰਟਮੈਂਟ ਦੇ ਵਿੱਚ ਹਰ ਇੱਕ ਡਿਪਾਰਟਮੈਂਟ ਨੂੰ ਬੰਨ ਕੇ ਰੱਖਤਾ ਕੰਮ ਨਾ ਕਰਨ ਦੀ। ਅਫਸਰਾਂ ਦਾ ਤਾਂ ਬੁਰਾ ਹਾਲ ਹੀ ਹੋ ਗਿਆ, ਕਿਉਂਕਿ ਅਫਸਰਾਂ ਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਕਿਹਦਾ ਕੀ ਕਰੀਏ। ਕਾਨੂੰਨ ਵਿਵਸਥਾ 0, ਸਰਕਾਰ ਕੁਛ ਕਰਨ ਨਹੀਂ ਦੇ ਰਹੀ, ਪੈਰ ਪੈਰ 'ਤੇ ਇਹਨਾਂ ਨੂੰ ਫੋਨ ਕਰਕੇ ਰੋਕਦੀ ਆ ਹਰ ਕੰਮ ਨੂੰ। ਆਮ ਲੋਕ ਪੀੜਿਤ ਲੋਕ ਹੋ ਗਏ ਨੇ, ਜਿਨ੍ਹਾਂ ਦੇ ਇੱਕ ਵੀ ਕੰਮ ਸਿਰੇ ਨਹੀਂ ਚੜਿਆ, ਔਰ ਇਹ ਸਰਕਾਰ ਨਾਕਾਮਯਾਬ ਅਤੇ ਫੇਲ ਆ, ਅਤੇ ਰੋਸ ਪ੍ਰਦਰਸ਼ਨ ਚੱਲਦੇ ਰਹਿਣਗੇ। ਲੱਕੀ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਰੋਸ ਪ੍ਰਦਰਸ਼ਨ ਨੂੰ? ਲਗਾਤਾਰ ਜਿਹੜਾ ਕਿ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਲੋਅ ਐਂਡ ਆਰਡਰ ਨੂੰ ਲੈ ਕੇ ਹੀ ਦੇਖਿਆ ਜਾ ਰਿਹਾ ਹੈ, ਅਤੇ ਹੋਰ ਵੀ ਜਿਹੜੇ ਵਾਅਦੇ ਸਰਕਾਰ ਦੇ ਵੱਲੋਂ ਕੀਤੇ ਗਏ ਸੀ, ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਸਰਕਾਰ ਫੇਲ ਹੈ, ਸਰਕਾਰ ਲੁੱਟੂ ਚੋ ਸਰਕਾਰ ਆ। ਦੇਖੋ, ਜਿਸ ਪੰਜਾਬ ਦੇ ਅਫਸਰ ਸੇਫ ਨਹੀਂ, ਲੋਕ ਤਾਂ ਬੜੀ ਦੂਰ ਹੈਗੇ, ਜਿਹੜੇ ਅਫਸਰਾਂ ਘਰ ਚੋਰੀਆਂ ਆਉਣ ਲੱਗੀਆਂ, ਅਫਸਰਾਂ ਨੂੰ ਜਲਾਲਤ ਸੈਣੀ ਪੈ ਰਹੀ ਹੈ ਇਹ ਸਰਕਾਰ ਦੇ। ਇੰਨੀਆਂ ਸਰਕਾਰਾਂ ਇੰਨੀਆਂ ਆਈਆਂ, ਇੰਨੀਆਂ ਗਈਆਂ, ਜੋ ਇਹਨਾਂ ਦੇ ਹਾਲਾਤ ਕਰਦੇ ਪੰਜਾਬ ਦੇ, ਥਾਣੇ ਦੇ ਬਾਹਰ ਚੋਰੀਆਂ, ਥਾਣੇ ਬਾਹਰ ਲੁੱਟਾਂ ਖੋਹਾਂ ਲੱਗੀਆਂ, ਕੋਈ ਲੇਡੀਜ਼, ਕੋਈ ਪਰਿਵਾਰ ਦਾ ਬੰਦਾ, ਕੋਈ ਕੁਛ ਵੀ, ਜੇ ਕਿਤੇ ਜਾਂਦਾ ਤਾਂ ਉਹ ਸੇਫ ਨਹੀਂ, ਉਹਨਾਂ ਲੁੱਟਾਂ ਖੋਹਾਂ ਪਹਿਲਾਂ ਹੀ ਹੋ ਜਾਂਦੀਆਂ, ਕੋਈ ਨਾ ਕੋਈ ਚੋਰੀਆਂ, ਚਕਾਰੀਆਂ, ਖੋਹਾਂ, ਡਕੈਤੀਆਂ, ਜੋ ਮਾੜੇ ਹਾਲਾਤ ਇਹਨਾਂ ਨੇ ਕਰਤੇ ਪੰਜਾਬ ਦੇ, ਨਸ਼ਾਖੋਰੀ, ਲੋਕ ਆਪਣੇ ਬੱਚੇ 1-2 ਨਿਆਣੇ ਕਲੇ ਬਾਹਰ ਭੇਜਣ ਲੱਗ ਗਏ ਕਿ ਪੰਜਾਬ ਸੇਫ ਨਹੀਂ ਹੈਗਾ। ਇਸ ਕਰਕੇ ਪੰਜਾਬ ਜੋ ਇਹਨਾਂ ਦੇ ਹਾਲਾਤ ਕਰਦੇ, ਰੱਬ ਅੱਗੇ ਅਰਦਾਸ ਕਰਦੇ, ਬਾਬਾ ਜੀ ਇਹਨਾਂ ਸਤਿਬੁੱਧੀ ਦੇਣ, ਭਗਵੰਤ ਮਾਨ ਨੂੰ, ਜਿਹੜਾ ਪੰਜਾਬ ਦਾ ਸੋਚਣੇ। ਇਸ ਵਕਤ ਪੰਜਾਬ ਨੂੰ ਕਿਸ ਤਰ੍ਹਾਂ ਦਾ ਮਾਹੌਲ ਦੇਖਣਾ ਚਾਹ ਰਹੇ ਹੋ, ਕਿਸ ਤਰ੍ਹਾਂ ਦੇਖ? ਪੰਜਾਬ ਦੇ ਬੜੇ ਮਾੜੇ ਹਾਲਾਤ ਆ, ਪੰਜਾਬ ਲੋਕ ਡਰੇ ਹੋਏ ਆ, ਪੰਜਾਬ ਦੇ ਲੋਕ ਨਾਲ ਉਹ ਡਰਦੇ ਆ, ਲੋਕ ਘਰੋਂ ਬਾਹਰ ਨਿਕਲਦੇ ਡਰਦੇ ਆ। ਪਹਿਲੇ ਲੋਕ ਰਾਤੀਂ 2-3 ਵਜੇ ਘੁੰਮਦੇ ਸੀ, ਹੁਣ ਤਾਂ ਲੋਕ ਦਿਨ ਦਿਹਾੜੇ ਨਹੀਂ ਘੁੰਮ ਸਕਦੇ, ਜੋ ਹਾਲਾਤ ਕਰਦੇ ਇਹਨਾਂ ਨੇ। 50 ਸਾਲ ਪਿੱਛੇ ਲੈ ਗਏ ਨੇ ਪੰਜਾਬ ਨੂੰ। ਪਹਿਲਾਂ ਸੋਨੇ ਚਿੜੀ ਹੁੰਦੇ, ਲੋਹੇ ਚਿੜੀ ਵੀ ਨਹੀਂ ਰਹੀ ਪੰਜਾਬ। ਪਹਿਲੇ ਲੋਕ ਸੋਨੇ ਚਿੜੀ ਕਹਿੰਦੇ, ਹੁਣ ਤਾਂ ਲੋਹੇ ਚਿੜੀ ਵੀ ਨਹੀਂ ਰਹੀ ਪੰਜਾਬ, ਜੋ ਉਹਨਾਂ ਨੇ ਹਾਲਾਤ ਕਰਤੇ। ਬਿਲਕੁਲ, ਕਾਂਗਰਸੀਆਂ ਵੱਲੋਂ ਜਿਹੜਾ ਕੀ ਹੈ ਲਗਾਤਾਰ ਰੋਸ ਪ੍ਰਦਰਸ਼ਨ ਜਿਹੜਾ ਕੀ ਹੈ ਕੀਤਾ ਜਾ ਰਿਹਾ, ਅਤੇ ਅਲੱਗ ਅਲੱਗ ਹਲਕਿਆਂ ਦੇ ਵਿੱਚ ਵੀ ਜਿਹੜਾ ਕੀ ਹੈ ਰੋਸ ਪ੍ਰਦਰਸ਼ਨ ਜਿਹੜਾ ਕੀ ਹੈ ਕੀਤਾ ਜਾ ਰਿਹਾ। ਹਾਲਾਂਕਿ ਸੈਂਟਰ ਦੇ ਵਿੱਚ ਅਸੀਂ ਇਸ ਹਲਕੇ ਦੇ ਮੌਜੂਦ ਹਾਂ, ਜਿੱਥੇ ਕਿ ਲਗਾਤਾਰ ਰੋਸ ਪ੍ਰਦਰਸ਼ਨ ਕਾਂਗਰਸੀਆਂ ਵੱਲੋਂ ਕੀਤਾ ਗਿਆ। ਕੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਇਸ ਲੋਅ ਐਂਡ ਆਰਡਰ ਨੂੰ ਸਥਿਤ ਕਰ ਪਾਏਗੀ? ਕੀ ਇਹ ਕ੍ਰਾਈਮ ਘੱਟ ਪਾਏਗਾ ਕਿ ਨਹੀਂ ਘੱਟ ਪਾਏਗਾ? ਲਗਾਤਾਰ ਜਿਹੜਾ ਕਿ ਹਾਲਾਂਕਿ ਪੰਜਾਬ ਦੀ ਢੇ ਢੇਰੀ ਹੋ ਰਹੀ ਕਾਨੂੰਨ ਵਿਵਸਥਾ ਦੇ ਵਿਰੋਧ ਵਿੱਚ ਜਿਹੜਾ ਕੀ ਆ ਕਾਂਗਰਸ ਵਰਕਰ ਅਤੇ ਲੀਡਰ ਜਿਹੜਾ ਕੀ ਆ ਰੋਸ ਪ੍ਰਦਰਸ਼ਨ 'ਤੇ ਉਤਰ ਆਏ ਨੇ, ਅਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਚੱਲੇਗਾ ਕਿ ਪੰਜਾਬ ਸਰਕਾਰ ਇਸ ਕ੍ਰਾਈਮ ਨੂੰ ਜਾਂ ਵੱਧ ਰਹੇ ਕ੍ਰਾਈਮ ਨੂੰ ਰੋਕ ਪਾਏਗੀ, ਥੰਮ ਪਾ ਪਾਏਗੀ ਕਿ ਨਹੀਂ ਪਾਏਗੀ, ਆਉਣ ਵਾਲੇ ਸਮੇਂ ਵਿੱਚ ਜਲਦ ਹੀ ਪਤਾ ਚੱਲੇਗਾ। ਜੁੜਿਓ ਲੁਧਿਆਣਾ ਲਾਈਵ ਦੇ ਨਾਲ, ਧਰਮਪਾਲ ਦਾ ਯੁੰਬ ਰਿਪੋਰਟ, ਧੰਨਵਾਦ।